ले थोड़ी ले जी वो तू भी देख ले बस रहने मैं नहीं खांदी मैं तो पहले तेजाब बदया पिया ओ गोडे नहीं धोखण गया तेरे फड़ता होर थोड़ी खा लो मैंनु किवें खानी है बापू जी पक्का मार लो मगना पानी दे ओए दे दे ओ बस ला तेनु भी दे मैं थोड़ी जी ले खबर तू किधर मुंह चुके किधर जावेगा तू बापू मैं किथे जाना वो तो अपने नाल दे पिंड ना ट्रैक्टर दा टोचन मुकाबला मैं उत्थे जाऊंगा कहिंदे नाम भी 5 लाख रुपया रखे पूरा वो तू किहड़े पुठे कम्मां च पैगा होए है मैनू ऐ दस तू चुप करके घर दा कम कर ला नाले जे तू चंगी चाहुंदा ओ बापू कोई कम तां है नहीं हुण दस की करां कहिंदा कम तां है नहीं की करां ओ भलिया लोकां जट्टां दे कम मुके ने किते खेत जा तू कम बथेरे ने नाले मेरी गल सुण अपनी बेड़ां पईआं ने बटण वालीआं उहनां नूं बट ला ओ कम्मे नहीं हैगे हुण ओह बापू मेरे तो नहीं बटे जाते बेड़ा नाले मेरी गल सुन ऐनक तो आप सारी कणक ना कपैन तो बढ़ावे एक दिन च कणक बढ़ी जाऊगी अगले दिन तेरी तूड़ी निबड़ी 3 दिन च काम अपना सारा निबड़ गया कोई तो कपैन तो बढ़ावे कपैन तो बढ़ावे है ना मैनू बोलया किन्ने साल हो गए कणक बढ़ते है मैं नहीं खेत च कपैन बढ़न दिता मैं तो हाथी कणक बढ़ता रहा हूं तक कहना बापू कपैन तो बढ़ाऊंगा कणक नाले मेरी गल सुन ला मेरा बापू हों मेरी बेबे होंगी थी तेरा ताया हों है असी तो घर घर के 5-6 जने होंगे हाथों कणक बढ़िया ने कीला हथ नूं रंबड़ के धर देंदे तू कहना कपैन तो बढ़ाऊंगा वो बोला ये भाईचारा बनया रहा नाले दो बीड़ी वाले लिया 2-4 जने आप हो गए अपना एक दिन आप 2 दिन अपनी बढ़ देंगे 2 दिन अगले की बढ़ देंगे होर होना वो बापू सोडे वेले भाई समा होर ती देख मेरे को नहीं होंगे कम हो सारे ने शरीर वह निर्गल बना रखा निर्गल नहीं बना रखा कम करो इन्ने शरीर कहू थोड़े भारी होना है यार होर एक गल लैके बह गया बापू मेरे तो होंगे नहीं भी कम आप कपैन तो बढ़ावे सारे भीर जिन्ना चर मैं बैठा कम तो हाथी करना पूगा मैं नहीं बढ़ दिता कपैन खेत मैं तो आप बढ़ूंगा केरा कहाला जे 10 बारी कहाला हाँ कर दे आप 4-5 जिया बोल तू है उ पैसे होर नहीं लावे कि जे कपैन देवेगा गल मार होर लाने भी दिता है हाँ होर लाने दिता चल तू पराली परूली तैयार कर चल बेड़ा बटा पहले तड़के च कलू आप मेरे तो नहीं बटे बटे बेड़ा आपके कोई बंदे लिया फिर बेड़ा बटने ने वह बोला बंदे क्यों जवाक हो जाएंगे इतनी बेबे है 2-3 जने आप हो गए बंदे की सिर च मारेगा तू उ हाँ नहीं बेड़ा पट्टी हुई फिर नहीं बटागे मैं कहूंगा जवाकू आपे कहूंगा जवाकों बेबे की हो रहा बेमगरा तुम कहना रौला पार के घर सिर से चकन वाला करके बेबे मैनू की होना चाहिए मेरे बाप नू पुछ ला की कहना तेरा बापू कहना की आ मैं कि बाहर जाना थी कहना बाहर की करेंगे जाके खेत काम कर ला कहना इतनी कणक थाना बढ़ा आप बेड़ा बट लेने बट ले फिर बेड़ा तेरे बापू ने कहना गलत गल कही है है ओदा घर जा काम मैं अपन करनी पऊगा मैं भी बराबर करूंगी थोड़े नाल ही काम मैं बथेरा काम कराया बापू ना खेत च ओही नहीं एड्डी होगी आहो जानदा मैं तू बड़ी काम ही ओ बापू मैं तो तेनू ए कहना तू मंगे ने पुछया ओ आजू अपनी बीड़ी ते ओ भी बढ़ते ने हाड़ी कर लेंदे ने बीड़ी बुड़ी ओह मैं तो ए कहती की करावेगा तू उहनू दस हैं यार का तो बापू अड़ी करदा तू जा यार पुछया उहनू वधिया काम ने बुड़ी अपना टाइम नाल तेरी मर्जी आ जाया ने भाई होर हुण तू जा के आ तू ऐ करी हाँ। कोठे तो पराली ला के धर ला तड़के संदेही ले चलांगे चाके खेत नूं आपां फिर मैं ला लूंगा आपे कोई नहीं हाँ तू ऐ करी माड़ा जा अपने कमारां दे तौड़ा फड़ लई जाके हैं कोई नहीं फड़ लेऊंगी मैं हाँ होर उह च ठंडा पानी रहिंदा होर कोई नहीं फड़ लेऊंगा हाथ तक आ देख ला कंजरा मशीनरी ने सारे रिश्ते खराब करते अगे लहार आउंदा लहार तो दंदे कढाउंदे दातियां दे ओ तेरा रब भला करे एदा जवानी बदल गया होना अगे मेरे हुंदे ते पिंडां च देख ला ओ मंगते दा बाप हुंदा ती ओ मशकां दे नाल पानी पै के आउंदा ती हाड़ी बढ़दिआं नूं उहनूं फिर असीं भरा दिंदे इक इक देख ला हैं हुण तां महंगाई ने सारे कम्मे खतम करता अला सेर चीज नहीं दिंदा किसे नूं होर चंगा तूं ऐ करी माड़ा जिहा कोरा तौड़ा लिआई फड़ के देख के पानी भर दे हुंदे ते पहला हुण तां अपने घरे टूट जाने पानी आम है मंगदे ने बथेरा अपने घरे पानी भरिया
ਬਾਦੂ ਚਾਰ ਚਾਰ ਤੌੜੇ ਇਕੱਠੇ ਭਰ ਕੇ ਲਿਆਉਂਦਾ ਹੁੰਦਾ ਸੀਗਾ ਪਾਣੀ ਦੇ। ਤੇ ਬੇਬੇ ਮਸ਼ਕਾਂ ਦੇ ਕੀ ਹੁੰਦਾ ਇਹ ਵੀ ਨਹੀਂ ਮੈਨੂੰ ਪਤਾ। ਮਸ਼ਕ ਪੁੱਤਰ ਤੈਨੂੰ ਕੀ ਦੱਸਾਂ, ਤੂੰ ਤਾਂ ਹੁੰਦੇ ਜਵਾਨੇ ਦੀ ਹੈ, ਤੈਨੂੰ ਪਤਾ ਨਹੀਂ। ਉਹ ਖੇਤਾਂ ਜਦੋਂ ਹਾੜੀ ਵੜਦੇ ਖੂਹ ਤੋਂ ਪਾਣੀ ਭਰ ਕੇ ਸਮਝ ਲੈ ਬੋਰੀ ਜਿਹੀ ਹੁੰਦੀ ਸੀ ਮਸ਼ਕ, ਇੱਧਰਲੇ ਪਾਸੇ ਲਮਕਾਉਂਦਾ ਸੀ, ਫਿਰ ਹਾੜੀ ਵੜਦੇ ਨੂੰ ਬੈਠਿਆਂ ਨੂੰ ਉੱਥੇ ਪਾਣੀ ਪਿਆਉਂਦਾ ਸੀ ਉਹ। ਉਹ ਬੇਬੇ ਡੁੱਲਦਾ ਨਹੀਂ ਸੀ ਪਾਣੀ ਉਹਦੇ ਵਿੱਚ? ਉਹ ਡੁੱਲਦਾ ਨਹੀਂ ਹੁੰਦਾ ਸੀ ਪੁੱਤ, ਉਹਦਾ ਮੂੰਹ ਉੱਪਰ ਹੁੰਦਾ ਸੀਗਾ, ਨੀਚੇ ਤੋਂ ਹੁੰਦੀ ਸੀ ਉਹ ਬੋਰੀ ਵਾਂਗੂ, ਗਲ 'ਚ ਪੈਂਦੀ ਸੀ ਉਹ, ਫਿਰ ਉਹਨੂੰ ਭਰ ਕੇ ਲੈ ਕੇ ਜਾਂਦਾ ਸੀ, ਫਿਰ ਪਾਣੀ ਪਿਆਉਂਦਾ ਸੀ ਉਹ ਠੰਡਾ। ਹੁਣ ਤਾਂ ਇਹਦੇ ਟਾਈਮ ਕਿੱਥੋਂ ਨੇ ਨਾ, ਹੁਣ ਤਾਂ ਖੂਹਾਂ ਦੇ ਪਾਣੀ ਹੀ ਨਹੀਂ ਰਹੇ, ਹੁਣ ਤਾਂ ਟੂਟੀਆਂ ਦਾ ਪਾਣੀ ਹੈ। ਇੰਨੇ ਗੋਡੇ ਲਾਤੇ ਦੁਖਣ, ਆ ਨਵੇਂ ਤੋਂ ਨਵੇਂ ਸਹੇੜ ਲਾਉਂਦੇ, ਹੋਰ ਕਹਿੰਦੇ ਫਿਲਟਰ ਦਾ ਪਾਣੀ ਪੀਣਾ, ਤਾਂ ਹੀ ਤਾਂ ਗੋਡੇ ਦੁਖਦੇ ਨੇ ਹੁਣ ਫਿਲਟਰਾਂ ਦੇ ਪਾਣੀ ਨਾਲ। ਹੋਰ ਹੁਣ ਤਾਂ ਬੋਰਵੈਲ ਵਗੈਰਾ ਲੱਗ ਗਏ, ਪਹਿਲਾਂ ਖੂਹ ਹੁੰਦੇ ਸੀ ਨਾ। ਅੱਗੇ ਖੂਹ ਦਾ ਪਾਣੀ ਹੁੰਦਾ ਸੀ, ਦੁਪਹਿਰੇ ਤਾਂ ਅੱਡ ਕੱਟਾ ਜੋੜ ਕੇ ਲਿਆਉਂਦੇ ਤੇ ਕਰਕੇ, ਅੱਡ ਜੋੜਾ ਤਿੰਨ ਟਾਈਮ ਕੱਟਾ ਜੋੜ ਕੇ ਖੂਹ 'ਚੋਂ ਪਾਣੀ ਫੇਰ ਕੱਢਦੇ ਤੇ। ਹੁਣ ਕਿੱਥੇ, ਹੁਣ ਤਾਂ ਟੂਟੀ ਦੱਬੀ ਪਾਣੀ ਪੀ ਲਓ, ਜਾਂ ਫਰਿੱਜਾਂ ਨੇ ਦਿਮਾਗ ਹਲਿਆਉਣ ਵਾਲੇ ਕਰਤੇ, ਲਾਈਟਾਂ ਤਾਂ ਪਾਣੀ ਦੇ ਵਿੱਚ ਵੜ ਗਈਆਂ, ਚੱਲ ਚੰਗਾ ਸੌ ਬਿਮਾਰੀਆਂ ਖੜੀਆਂ ਹੋ ਗਈਆਂ। ਹੋਰ ਮੈਂ ਭਾਂਡੇ ਭੁੰਡੇ ਮਾਂਜਦਾ, ਕਰ ਲੈ ਕੰਮ ਕਰਦਾ। ਕੋਈ ਨਹੀਂ ਮਾਂਜ। ਬਾਪੂ ਤੂੰ ਤਾਂ ਲਿਕੜ ਦੇਣਗੇ, ਮੈਨੂੰ ਕਹੀ ਜਾਂਦਾ। ਚੱਲ ਚੱਲ ਹੁਣ ਆਪਾਂ ਅੱਧੇ ਕਿੱਲੇ ਦਾ ਬੇੜਾ ਵੱਟ ਦਿੰਦੇ ਜਾ ਕੇ ਉੱਥੇ, ਤਾਂ ਕਹਿੰਦੇ ਹੋਰ ਵੱਟ ਦਿੰਦਾ। ਉਧਰਾ ਬੰਦਾ ਆਇਆ ਤਾਂ ਨਹੀਂ ਹਜੇ, ਉਹ ਬੰਦਾ ਤਾਂ ਆਜੂਗਾ, ਕਹਿੰਦਾ ਸੀ ਕਹਿੰਦਾ ਆਉਣਾ ਮੈਂ ਤਾਇਆ ਕਹਿੰਦਾ। ਚੱਲ ਚੱਲ ਬੁਲਾ ਉਹਨੂੰ, ਕਿਹਾ ਕਿੱਥੇ ਤੂੰ ਬੇਬੇ, ਤੌੜਾ ਤੂੜਾ ਲਿਆਂਦਾ ਓਏ? ਤੌੜਾ ਤਾਂ ਲਿਆਂਦਾ ਮੇਰੀ ਮਾਂ ਨੇ। ਬੁਲਾ ਫਿਰ, ਓਏ ਆਜੋ ਹੁਣ, ਨਿਕਲੋ ਤੁਸੀਂ ਅੰਦਰੋਂ ਹੁਣ। ਹਾਂ ਆਉਂ ਨਹੀਂ ਆ, ਘਰ ਦੇ ਕੰਮ ਵੀ ਕਰਨੇ ਹੁੰਦੇ ਨੇ। ਉਹ ਘਰ ਦੇ ਤਾਂ ਹੀ ਹੋਈ ਜਾਂਦਾ, ਖੇਤ ਨੂੰ ਕੰਮ ਕਰਨਾ ਫਿਰ ਤਾਂ ਮੜੇ ਹਿੰਮਤ ਨਾਲ ਜਾਣਾ ਪੈਂਦਾ ਖੇਤ ਨੂੰ। ਲੈ ਫੜ, ਹਾਲ ਤੱਕ ਤਾਂ ਰੇੜਾ ਨਹੀਂ ਜੋੜਿਆ, 12 ਦਾ ਉਰੀ ਬਜਾਤੇ ਤੁਸੀਂ ਨੇ, ਕਿਹੜੇ ਵੱਟਾਂਗੇ ਬੇੜਾ? ਬੇਬੇ ਰੇੜਾ ਤਾਂ ਜੁੜ ਜੂ, ਉਹਨੂੰ ਹੀ ਮਾਰ ਲਾ ਬਾਜ, ਉਹ ਤਾਂ ਮਗਰ ਆਊ ਵੀ ਰੋਟੀ ਟੁੱਕ ਲੈ ਕੇ, ਹਲੇ ਕੰਮ ਪਏ ਨੇ ਘਰ ਦੇ ਕਰਨ ਵਾਲੇ। ਚੱਲ ਐਂ ਕਰ ਲਾ ਫਿਰ, ਰੋਟੀ ਰੋਟੀ ਮੈਨੂੰ ਲੈ ਚਲੋ, ਰੋਟੀ ਲੈ ਕੇ ਆਊ ਵੀ ਝਾੜੂ ਪੋਚਾ ਕਰਨ ਵਾਲਾ ਪਿਆ। ਆ ਗਿਆ ਮੰਗਾ ਵੀ, ਹੋਏ ਆ ਗਿਆ ਮਲ ਓਏ। ਹਾਂ ਜੀ ਹਾਂ ਆ ਗਿਆ, ਚਾਹ ਚਿਰਖੀ ਵੀ ਲਿਆ ਵਧੀਆ, ਹੋਰ ਮੈਂ ਆਪਦਾ ਜੰਤਰ ਨਾਲ ਹੀ ਲਿਆ। ਚਲੋ ਠੀਕ ਆ, ਚਲ ਓਏ ਮਗਰ ਨਾ ਜੋੜ ਰੇੜਾ। ਚੱਲ ਕੋਈ ਨਹੀਂ ਜੋੜਦੇ ਆ। ਜਵਾਕਾਂ ਨੂੰ ਕਹਿ ਕੇ ਹੀ ਮੜ ਜਾ, ਮੂੰਹਾਂ ਢੱਕ ਕੇ ਆਉਣਗੇ ਜਾਂ ਰੋਟੀ ਲੈ ਕੇ ਆਉਣਗੇ, ਚੰਗਾ ਉੱਥੇ ਛੜੇ ਬੈਠੇ ਹੁੰਦੇ ਨੇ ਖੁੰਡਾਂ ਤੇ, ਐਵੇਂ ਸੌ ਕੁਛ ਬੋਲਦੇ ਨੇ ਉਹ। ਉਹ ਬਾਪੂ ਉਹੀ ਤਾਂ ਮੈਂ ਕਹਿਣ ਜਾ ਰਿਹਾ, ਹੋਰ ਮੈਂ ਤੁਹਾਨੂੰ ਕੀ ਕਹਿਣ ਤੇ, ਮੈਂ ਆਇਆ ਤੂੰ ਸੁਣਦੀ ਨਹੀਂ ਗੱਲ ਮੇਰੀ, ਮੈਨੂੰ ਕੀ ਬਤਾਇਆ ਤੈਂ, ਕਿਹੜਾ ਦੱਸਿਆ ਚੱਲ ਕੇ ਹਾ ਮੜੇ। ਹਾਂ ਉਹ ਚਲੋ ਚੱਲੀਏ ਵੀ, ਓਏ ਆ ਜਾ ਪਿਆਰਾ। ਕੀ ਪਿਆਰੋ ਪਿਆਰੋ? ਹਾਂਜੀ ਮੇਰੀ ਗੱਲ ਸੁਣ, ਤੈਨੂੰ ਘਰੇ ਕਿੰਨਾ ਕੁ ਟਾਈਮ ਲੱਗੂ ਹੁਣ? ਤੇ ਮੈਂ ਰੋਟੀ ਬਣਾ ਲਈ, ਫਿਰ ਝਾੜੂ ਪੋਚਾ ਰਹਿੰਦਾ ਬਸ ਥੋੜਾ ਜਿਹਾ ਮੇਰਾ। ਅੱਛਾ ਉਹ ਮੈਂ ਤਾਂ ਤੈਨੂੰ ਐਂ ਕਹਿੰਦੀ, ਜਦੋਂ ਤੂੰ ਖੇਤ ਆਏਗੀ ਨਾ, ਜਦੋਂ ਤੂੰ ਮੋੜ ਮੁੜੇਗੀ ਉੱਥੇ ਸਪੀਲਾਂ ਜੀਆਂ ਨੇ, ਉੱਥੋਂ ਮੂੰਹ ਢੱਕ ਕੇ ਲੰਘੀ। ਕਿਉਂ? ਉੱਥੇ ਬੈਠੇ ਹੁੰਦੇ ਨੇ ਛੜੇ ਨਹੀਂ, ਉਹਨਾਂ 'ਚੋਂ ਇੱਕ ਦੋ ਛੜਿਆਂ ਦੇ 32 ਦੇ 32 ਦੰਦ ਪੂਰੇ ਨੇ, ਉਹਨਾਂ ਦੀ ਤਾਂ ਕਹੀ ਹੋਈ ਗੱਲ ਪੂਰੀ ਹੁੰਦੀ ਆ। ਸੱਚੀ? ਹੋਰ ਹੁਣ ਤੈਨੂੰ ਕੀ ਦੱਸਾਂ, ਆਪਣੇ ਪਿੰਡ ਦਾ ਇੱਕ ਮੁੰਡਾ ਸੀ ਵਿਚਾਰੇ ਦਾ ਨਵਾਂ ਵਿਆਹ ਹੋਇਆ, ਚੱਲ ਆਪਣੇ ਵਾਂਗੂ ਜਿਵੇਂ ਤੈਨੂੰ ਮੈਂ ਖੇਤ ਕਹਿੰਦਾ ਵੀ ਭਾਈ ਕੋਈ ਚੀਜ਼ ਲੈ ਕੇ ਆ ਜੀ, ਰੋਟੀ ਲੈ ਕੇ ਕਹਿੰਦਾ ਵੀ ਰੋਟੀ ਲੈ ਕੇ ਖੇਤ ਆ ਜੀ, ਅਤੇ ਦੱਸਿਆ ਹੈ ਨਹੀਂ ਵੀ ਮੂੰਹ ਢੱਕ ਕੇ ਆਈ, ਉਹ ਤਾਂ ਉਹੀ ਗੱਲ ਹੋ ਗਈ, ਖੇਤ ਆ ਬਾਕੀ ਰੋਟੀ ਲੈ ਕੇ ਮੂੰਹ 'ਤੇ ਪੱਲਾ ਕਰਕੇ ਗਈ ਨਹੀਂ ਹੈਗੀ, ਅੱਗੇ ਬੈਠੇ ਤੇ ਛੜੇ, ਉਹਨੇ ਤਾਂ ਉਹ ਗੱਲ ਕਹਿਤੀ ਜਿਹੜੀ ਨਾ ਕਹਿਣੀ ਹੋਵੇ, ਉਦੋਂ ਤਾਂ ਵਿਚਾਰੇ ਦਾ ਤੀਜੇ ਦਿਨ ਜੁੱਲੀ ਬਿਸਤਰਾ ਕੋਲ ਹੋ ਗਿਆ। ਸੱਚੀ? ਹੋਰ ਹੁਣ ਤਾਂ ਹੀ ਮੈਂ ਤੈਨੂੰ ਕਹਿਣਾ ਵੀ ਭਾਈ ਆਪਦਾ ਪੱਲਾ ਕਰਕੇ ਹੀ ਖੇਤ, ਕਿਤੇ ਉਹੀ ਗੱਲ ਹੋਵੇ, ਘਰ ਪੱਟਿਆ ਜਾਵੇ ਕਿਤੇ ਆਪਣਾ। ਨਾ ਮੈਂ ਤਾਂ ਕਹਿਤਾ ਪੱਲਾ ਕਰਕੇ ਹੋਵੇ ਤਾਂ, ਹਾਂ ਮੈਨੂੰ ਤਾਂ ਡਰ ਲੱਗਦਾ। ਹਾਂ ਕੋਈ ਮਿਲ ਜੇ ਮੂੰਹ ਤੋਂ ਪੱਲਾ ਨਾ ਲਾਹੀ ਥੱਲੇ ਆਪਦਾ। ਨਾ ਨਾ ਮੈਂ ਤਾਂ ਘਰੋਂ ਨਿਕਲ ਲੱਗੀ, ਮੂੰਹ ਤੇ ਪੱਲਾ ਕਰ ਲੂੰਗੀ। ਹਾਂ ਬਸ ਠੀਕ ਹੈ, ਚਲ ਮੈਂ ਚੱਲਦਾ ਤਨੇ। ਚਲੋ ਠੀਕ ਹੈ ਜੀ। ਹਾਂ ਓਏ ਆ ਜਾ ਵੀ ਮਗਰ, ਆ ਜਾ ਕਰਾਂ, ਆ ਜਾ ਕਰਨ ਦੇਣੇ, ਆ ਜਾ ਬਈ ਲੇਟ ਹੋ ਰਿਹਾ, ਹੋਰ ਜੋੜ ਇਹਨੂੰ ਆ ਕੇ, ਚੱਲ ਓਏ ਆ ਗਿਆ ਬਾਪੂ ਆ ਗਿਆ, ਚੱਲ ਪਤਾ ਨਹੀਂ ਬੰਦੇ ਦੇ ਅੰਦਰ ਕੀ ਕਰਨ ਵਗ ਜਾਂਦਾ। ਆ ਜਾ ਕਰਾਂ, ਓਏ ਆ ਗਿਆ ਬੇਪੇ, ਹੁਣ ਜੋੜ ਕੇ ਰਾ ਮੈਂ ਤੇ ਕਿਹੜਾ ਕੇਰ ਪਾਉਣਾ ਨੇ, ਤੁਸੀਂ ਜੋੜਦੇ ਨੇ ਮੈਨੂੰ ਬਾਜਾ ਮਾਰਨ ਲੱਗ ਰਹੇ ਹੋ। ਓ ਬਾਈ ਬਗਾਨੇ ਪਸ਼ੂ ਦਾ ਭੇਤ, ਬਹਿ ਜਾ ਮੱਲ, ਬਹਿ ਜਾ ਕਰਾਂ, ਚੱਲ ਚੱਲ ਚੱਲ।
ਉਹ ਮਗਰਾ ਐ ਕਰੇ ਤਾਂ ਅਸੀਂ ਤੋੜਾ ਲਿਆ ਭਰਕੇ ਪਹਿਲਾਂ ਤੂੰ ਲਿਆਉਣਾ ਤਾਂ ਮੈਂ ਤੋਲੀ ਮੜਿਆ ਇਹਨੂੰ ਸਵਾਰ ਕੇ ਕੋਈ ਨੀ ਕੋਈ ਨੀ ਉਹ ਲਾ ਮੱਲ ਫਿਰ ਹਨਾ ਥੱਲੇ ਲਾਉਣੇ ਤਾਂ ਆਇਆ ਲਾ ਇੱਥੇ ਤਾਂ ਲਾ ਤਾਈ ਮੜਿਆ ਪਰਾਂ ਹੋ ਜਾ ਇਹਦੇ ਮੜਿਆ ਛਿੱਟਾ ਮਾਰ ਲਾਂਗੇ ਪਾਣੀ ਦਾ ਹਨਾ ਮੌਕੇ ਤੇ ਲਾ ਹੀ ਜਾਵਾਂਗੇ ਬਾਕੀ ਚਲ ਐ ਕਰ ਲਾ ਹੋ ਠੀਕ ਥੋੜੀ ਥੋੜੀ ਧਰ ਲਾ ਠੀਕ ਹੋਰ ਮੰਗੇ ਕਾ ਬੇੜਾ ਵੱਟ ਦੇਗਾ ਮਾਲਾ ਵੱਟ ਦੂੰਗਾ ਤਾਇਆ ਚਾਰ ਪੰਜ ਤਾਂ ਪੱਕੀਆਂ ਨੇ ਲੈ ਲੈ ਅੱਜ ਪਤਾ ਲੱਗੂਗਾ ਬੜੇਵੇਂ ਖਾਣੀ ਨਿਤਰੂ ਅੱਜ ਅੱਜ ਤਾਂ ਮੈਚ ਫਸਵੇਂ ਪੈਣਗੇ ਬੇੜਾ ਛੀ ਵਟੂੰਗਾ ਮੈਂ ਤੇਰੇ ਲਵੇ ਨੇ ਓਏ ਮੈਂ ਜਦੋਂ ਫਟੂਆ ਪਾ ਲਾਉ ਪਹਿਲਾਂ ਤਾਂ ਲਾ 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 ਹੀ ਵਤੋਏ ਲਾ ਹੀ ਮਾਲਾ ਇੱਧਰ ਲੱਭੋ ਜਿੱਦਾਂ ਲੱਪਤਰ ਤਰ ਭੰਨ ਨਾ ਦੀ ਕਿਤੇ ਬੋਲਿਆ ਨਹੀਂ ਫੁੱਟਦਾ ਮਗਰਾ ਬਹਿ ਜਾ ਹੁਣ ਤੂੰ ਹੀ ਨਾ ਟਾਲ ਮਟੋਲ ਜੇ ਕਰਦਾ ਫਿਰੀ ਜਾ ਮੈਂ ਤੂੰ ਨਾ ਮਟੋਲ ਨਹੀਂ ਕਰ ਰਿਹਾ ਬਾਪੂ ਮੈਂ ਹਾਂ ਹੁਣ ਪਤਾ ਕਿ ਮੈਂ ਜ਼ਿਆਦਾ ਯਾਰ ਉੱਪਰਲੇ ਕੰਮਾਂ 'ਤੇ ਪਾਣੀ ਪੂਣੀ ਵੀ ਹੁਣ ਦੇਖੋ ਡੰਗਰ ਪਸ਼ੂ ਵੀ ਦੇਖਣਾ ਹੁੰਦਾ ਕਈ ਵਾਰੀ ਜਾ ਕੇ ਘਰ ਘਰੇ ਜਾਣਾ ਪੈਂਦਾ ਇੱਧਰ ਪਾਣੀ ਚੱਲ ਉਹ ਵੀ ਦੇਖਣਾ ਹੁੰਦਾ ਮੈਨੂੰ ਸਾਰਾ ਕੁਛ ਕਰਨਾ ਪੈਂਦਾ ਮੈਨੂੰ ਤਾਂ ਬੇੜਾ ਤਾਂ ਵੱਟ ਲਈਆਂ ਫਿਰ ਉਹਨਾਂ ਨੂੰ ਹੋ ਜਾ ਮਾਲਾ ਕੋਈ ਨਹੀਂ ਵੱਟਾਂਗੇ ਉਹ ਵੀ ਬੇੜਾ ਘੱਟੋ ਘੱਟ ਸ਼ੀਸ਼ੀ ਚਾਹੀਦੀਆਂ ਨੇ ਜੇ ਇਕੱਲੇ ਇਕੱਲੇ ਜਾਣੇ ਆਪਾਂ ਬਾਪੂ ਗੱਲ ਕੀ ਕਰਦਾ ਤੂੰ 6 ਦੀ ਗੱਲ ਕਰਦਾ ਮੈਂ ਤਾਂ 10 ਵੱਟ ਦੂੰ ਕਿਉਂ ਬੇਬੇ ਵੇ ਹੋਰ ਆ ਦੇਖਦੀ ਆ ਨਵਿਆਂ 'ਚ ਕਿੰਨੀ ਕੁ ਜਾਨ ਆ ਕੰਮ ਕਰਦੀ ਪੁਰਾਣਿਆਂ 'ਚ ਕਿੰਨੀ ਕੁ ਹੈ ਇਹ ਸੀ ਬੋ ਇਹਨਾਂ 'ਚ ਕਿਹੜੀ ਜਾਨ ਆ ਇਹਦਾ ਫੋਕੇ ਪੜਾਕੇ ਨੇ ਇਹਨਾਂ ਦਾ ਬੋਲੀਏ ਇਹਦਾ ਪਹਿਲੀ ਵੀ ਟਾਈਮ ਆ ਜਿਹੜਾ ਅਸੀਂ ਇੰਨੇ ਇੰਨੇ ਕੰਮ ਕਰਦੇ ਹੁੰਦੇ ਦੇਖ ਲਾ ਤੇਰੇ ਸਾਹਮਣੇ ਉਹ ਬਾਪੂ ਆਹ ਗੱਲ ਆ ਕਹਿ ਤੂੰ ਹਾਂ ਆਹ ਦੇਖ ਲਾ ਬੇੜ ਕਿਵੇਂ ਜਾਂਦੀ ਆ ਨਾਲੇ ਜੇ ਕਿਹੜਾ ਭਰਾ ਬਣ ਗਿਆ ਨਾ ਭਰਾ ਨਹੀਂ ਖੁੱਲਦਾ ਹੈਗਾ ਇਹ ਤਾਂ ਮੈਂ ਗੱਲ ਦੱਸਣਾ ਨਾ ਨਾ ਕੀ ਆਂਤਾ ਤੇਰੇ ਪੀਹੇ ਤਾਂ ਕੋਈ ਛਾਣਨੇ ਨਹੀਂ ਹੈਗਾ ਬੋਲਿਆ ਹਾਂ ਪਰ ਇਹ ਤਾਂ ਅਸੀਂ ਬੰਦੇ ਹੁੰਦੇ ਮੈਂ ਤੈਨੂੰ ਦੱਸਾਂ ਹੈ ਕਿਸਾਨ ਤੇ ਮਜ਼ਦੂਰ ਆ ਸਿਰ ਜੋੜ ਕੇ ਭਰਾ ਬੰਦੇ ਚਾਹੇ ਉਹਨੂੰ 10 ਕਿਲਿਆਂ ਤੇ ਲੈਂਦਾ ਭਰਾ ਨਹੀਂ ਖੁੱਲਦਾ ਦੀ ਮਜਾਲ ਆ ਹੁਣ ਤੇਰੀ ਗੱਲਾਂ ਦੀ ਕੀ ਆ ਤੂੰ ਤਾਂ ਹੁਣ ਉਹ ਤਾਇਆ ਪਹਿਲਾ ਟਾਈਮ ਹੋਰ ਤੇ ਹਾਂ ਤੂੰ ਤਾਂ ਨਾਲ ਹੁਣ ਰਿਕਸ਼ੇ ਜਿੰਨੀ ਖਾ ਕੇ ਆਇਆ ਹਾਂ ਫੇਰ ਤਾਂ ਅਸੀਂ ਕਿੱਥੋਂ ਰੋ ਜਾਾਂਗੇ ਹੁਣ ਬਈ ਓਏ ਹਰੇਕ ਬੰਦਾ ਕਿਹੜਾ ਖਾ ਸਕਦਾ ਇਹ ਬੋਲੇ ਆ ਪੈਸੇ ਲੱਗਦੇ ਨੇ ਤਾਇਆ ਹੈਂਗੀ ਆ ਪੂਰਾ ਦਾ ਉਹ ਮੱਲ ਤੁਸੀਂ ਨੇ ਕੀ ਲੈਣਾ ਓਏ ਓਹੋ ਉਹਨਾਂ ਨੇ ਕਿਹਾ ਸੀ ਘਰੋਂ ਨਿਕਲ ਲੱਗੇ ਨਾ ਪੱਲਾ ਕਰ ਲਈ ਹੋਰ ਪਹਿਲਾਂ ਪੱਲਾ ਹੀ ਕਰ ਲਾ ਕਿਤੇ ਛੜੇ ਨਹੀਂ ਮਿਲ ਜਾਣ ਰਸਤੇ 'ਚ ਔਖਾ ਹੀ ਹੋ ਜੂਗਾ ਫਿਰ ਤਾਂ ਤਾਂ ਹਵਾ ਹੀ ਬਾਹਲੀ ਚੱਲੀ ਜਾਂਦੀ ਕੀ ਕਰਾਂ ਜੇ ਪੋਂਡੀ ਦਾ ਕੰਮ ਨਿਬੜਦਾ ਰੱਬ ਤੇਰਾ ਭਲਾ ਕਰੇ ਫਿਰ ਇਹਦੇ ਕਣਕ ਆ ਜਾਂਦੀ ਚੈਲ ਪਈ ਬੇਮੰਗੇ ਮੇਰੀ ਗੱਲ ਸੁਣ ਬੇ ਤੁਸੀਂ ਸੁਬ ਵੱਟ ਲੈ ਕਿਉਂ ਉਜੜੀਆਂ ਖੱਡਾਂ 'ਚ ਪਾਣੀ ਪਾਈ ਜਾਂਦੇ ਹੋ ਕੀ ਮੰਗਦੇ ਹੋ ਤੁਸੀਂ ਕੰਡਾ ਕੁੰਡਾ ਤੋਂ ਕੰਮ ਕਿ ਨਹੀਂ ਧਿਆਨ ਕਰ ਲਿਆ ਕਰੋ ਇਹਦਾ ਬੇੜੇ ਘੱਟ ਵੱਟ ਨੀ ਤੂੰ ਹੈ ਇਹ ਤਾਂ ਅੱਗ ਲਾਉਣਾ ਬਹੁਤ ਮਾੜਾ ਨਸ਼ਾ ਇਹ ਮੈਂ ਤੈਨੂੰ ਇਹ ਤਾਂ ਲੱਗ ਗਿਆ ਜਿਵੇਂ ਲੱਗ ਗਿਆ ਹੁਣ
मेरी गल सुन ला, एदे बट्टे होए तां हुण तक रस नहीं आए, एदा इही बैल बना पगा गया, सोथो नहीं भुगना। मैं तैनूं दसां जवानी पर गल दसा तेन मैं जिथे खड़ जा देख ना कमल लग जा कहना ली आ गयो बेले जट। अच्छा हां, पर असि तंग नहीं करते किसी नू ना, अगला आपे जलेबियां लुबियां दे दंदा जी वादू जी। हां एदा पहला हां एदा समान फोन भी आम हुंदा होना, आम दी गल करदा असि छड़दी नहीं ते सब चमदन दे बोलिया, ताई दा खराका खादे ताई दा फिरदा तेरे बराबर होना सो बट दे। हैं ऐ दस पहला मेनू, ओ ताया समान ता तू हुन भी खांदा होवेगा ओ मल, ए ता समान समान बेक हुंदा। मैं तैनूं दसां गल ले हां होर बे मगरा की जावणे मारी जाने समान समान दियां। ਉਹਨੂੰ ਫੋਨ ਕਰਦੇ ਸੀ ਬਹੂ ਨੂੰ, ਕਿਹੜਾ ਟਾਈਮ ਹੋ ਗਿਆ ਹਲ ਤੱਕ ਰੋਟੀ ਲੈ ਕੇ ਨਹੀਂ ਆਈ। ਬੇਬੇ ਮੈਂ ਫੋਨ ਲੈ ਕੇ ਨਹੀਂ ਆਇਆ ਹੈਗਾ, ਘਰੇ ਰਹਿ ਗਿਆ ਮੇਰਾ ਫੋਨ। ਹੋਰ ਬਾਈ ਭੁੱਖ ਜੀ ਲੱਗ ਰਹੀ ਆ, ਹਲੇ ਟਾਈਮ ਨਹੀਂ ਹੋਇਆ ਰੋਟੀ ਦਾ। ਹੋ ਆ ਰਹੀ ਉਹ ਤਾਂ ਆਉਂਦੀ ਆ ਗਈ, ਆ ਗਈ ਆ ਗਈ, ਉਹ ਦੇਖ ਕੇ ਮੈਨੂੰ ਦੇਖ ਲਾ ਓਏ, ਉਹੀ ਪਿੰਡਕ ਨਹੀਂ ਝਾਕੀ ਜਾਂਦੇ ਨੇ ਦੱਸ ਹੈ ਰੋਟੀ ਆ ਜੂਗੀ। ਉਹ ਕੰਮ ਨਹੀਂ ਕਰਨਾ ਹੈਗਾ ਇਹਦੀ ਗੱਲ, ਜਾਂ ਤਾਂ ਹੀ ਲਿਕੜੀ ਥੋੜੀਆਂ ਦੱਸੋ ਪਹਿਲਾਂ ਮੈਨੂੰ। ਹੈ ਬੰਦੇ ਜਿਹੇ ਜਿਹਾ ਕੰਮ ਕਰੇਗਾ ਉਹੇ ਤੁਹਾਡੇ ਕਰਾਂਗੇ ਜਾ ਕੇ ਫਿਰ। ਹਾਂ ਕੋਈ ਕਰਤਾ ਰਿਹਾ, ਮੈਂ ਤਾਂ ਆਪਦਾ ਪੂਰਾ ਜ਼ੋਰ ਲਾ ਰੱਖਿਆ, ਜ਼ੋਰ ਦੇਖਣ ਲੱਗਿਆ ਤੇਰਾ ਜ਼ੋਰ ਮੈਨੂੰ ਹੋਰ। ਓਏ ਆ ਜਾਓ ਭਾਈ ਜਵਾਖੋ, ਬਹੁਤ ਟਾਈਮ ਲਾਤਾ ਤੁਸੀਂ ਤਾਂ। ਆਹਾ ਹਾ ਹਾ ਬਲਾ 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 ਬਈ, ਤੁਸੀਂ ਹੱਥ ਮੂੰਹ ਧੋ ਲਓ, ਰੋਟੀ ਖਾ ਲਓ ਫਿਰ। ਹੱਥ ਤਾਂ ਧੋਤੇ ਹੋਏ ਨੇ, ਲੈ ਐ ਥੋੜੀ ਨਾ ਹੁੰਦਾ। ਹਾਂ ਚੱਲ ਮਗਰ ਉਧਰ ਖੇਡ ਕੇ ਨਹੀਂ ਚੱਲਦੇ ਹੋਏ, ਹੱਥ ਤੋਂ ਹੁਣ ਤਾਂ ਕਰ ਲਾ ਉੱਪਰੇ ਨੂੰ, ਹੁਣ ਤਾਂ ਸਾਰੇ ਆਪਣੇ ਨੇਰੇ ਬਗਾਨਾ ਨਹੀਂ ਹੈ ਕੋਈ। ਆ ਜਾ ਚੱਲ ਕਰ, ਆ ਤਾਂ ਉੱਥੇ ਵੀ ਨਹੀਂ ਬੈਠੇ ਸੀਗੇ ਸੜੇ। ਓ ਮਗਰਾ ਨਾ ਨਾ ਚੱਲ ਵਧੀਆ, ਫਿਰ ਤਾਂ ਆ ਜਾ ਮੱਲ, ਆ ਜਾ ਭਾਈ ਹੱਥ ਧੋਈਏ ਰੋਟੀ ਖਾਈਏ ਫਿਰ। ਆ ਦੇਖ ਲੈ ਬਈ ਉਹ ਸਾਡੇ ਸਾਹ ਦਾ ਵੱਡੀ ਵੱਟੀ ਹੁਣ ਤੱਕ, ਕੋਈ ਨਾ ਕੋਈ ਨਾ ਆ ਜਾ। ਓਏ ਆ ਜਾਓ ਭਾਈ, ਆ ਜਾਓ ਖਾ ਰੋਟੀ ਖਾ ਕਰ, ਲੈ ਆਓ ਜਵਾਕੋ ਉਰੀ ਚੱਕ ਲਿਓ, ਹੋਰ ਖੁੱਲੇ ਤੋਂ ਚੋਣ ਜਾ। ਮਗਰ ਨੂੰ ਤਾਂ ਕਾਦੀ ਉਹ ਲੱਗ ਰਹੀ ਆ, ਰੋਟੀ ਨਹੀਂ ਆਈ, ਰੋਟੀ ਨਹੀਂ ਆਈ ਹਲੇ ਦੱਸ ਬਾਪੂ। ਹੁਣ ਜੇ ਕੰਮ ਕਰਾਂਗੇ ਰੋਟੀ ਤਾਂ ਖਾਵਾਂਗੇ ਹੁਣ। ਓ ਬਹਿ ਜਾ, 10 ਮਿੰਟ ਲੇਟ ਹੋ ਜਾਂਦੇ, ਬਹਿ ਜਾ ਬਹਿ ਜਾ ਬੈਠੋ। ਓ ਇੱਕ ਨੂੰ 17 ਸ਼੍ਰੀ ਅਕਾਲ, ਤੁਸੀਂ ਕੀ ਮਗਰ ਗੁਜਰ ਗੁਜਰ ਕਰੀ ਜਾਂਦੇ ਤੇ। ਓ ਬੇ ਕੁਛ ਨਹੀਂ, ਉਹੀ ਖੜ ਗਿਆ ਇਸ ਤਾਂ ਉਹੀ ਕੁਚਰ। ਓ ਬਹਿ ਜਾ ਭਾਈ, ਮੈਂ ਜਾ। ਓ ਬਹਿ ਜਾ ਭਾਈ, ਉਹ ਮਗਰ ਬਹਿ ਜਾ। ਲੈ ਫੜਾ ਉਹਰਾ ਕਰ, ਮੈਂ ਪਾਵਾਂ ਲੈ ਫੜਾ, ਤੂੰ ਲੱਸੀ ਪਾ ਦੇ, ਇੰਨੇ ਮੈਂ ਰੋਟੀ ਫੜਾਉਣੀ ਤੈਨੂੰ। ਮਗਰਾ ਖੇਤ ਚਾ ਰੋਟੀ ਦੇਖ ਲਾ, ਕੜਾਹ ਵਾਂਗੂ ਲੱਗਦੇ, ਜੇ ਬਾਸੀ ਰੋਟੀ ਵੀ ਹੋਵੇ। ਦੇਤੀ ਸਾਰਾ ਰੋਟੀ, ਹਾਂਜੀ ਚੱਲ ਠੀਕ ਹੈ, ਖਾ ਲੈਂਦੇ। ਖਾ ਲਓ ਭਾਈ, ਤੁਸੀਂ ਵੀ ਖਾ ਲਓ, ਜਾਖੋ ਅਸੀਂ ਤਾਂ ਬਾਅਦ ਵਿੱਚ ਖਾ ਲਾਂਗੇ। ਤੁਸੀਂ ਵੀ ਖਾ ਲਓ, ਮੈਂ ਤੁਹਾਨੂੰ ਪਾ ਦਿੰਦੀ ਹਾਂ। ਕੋਈ ਨਹੀਂ, ਹਾਂ ਇਹਨਾਂ ਨੂੰ ਫੜਾ ਦੇ ਪਹਿਲਾਂ ਰੋਟੀ, ਤੁਸੀਂ ਖਾਓ, ਮੈਂ ਬਾਅਦ ਵਿੱਚ ਖਾ ਲੂੰਗੀ। ਮਗਰਾ
ਤ੍ਰਿਵੇਬੇ ਨੂੰ ਪੁੱਛਣਾ ਮੈਂ ਝੂਠ ਨਹੀਂ ਬੋਲਦਾ ਕੋਈ ਅਸੀਂ ਜਦੋਂ ਕਣਕ ਵੱਢਦੇ ਫਾਂਟ ਲਾਉਂਦੇ ਚਾਹੇ ਫਾਂਟ 'ਚ ਅਸੀਂ ਬੈਠੇ ਹੋਈਏ ਰੋਟੀ ਵਾਲੀ ਦੀ ਮਜਾਲ ਆ ਵੀ ਉੱਥੇ ਆ ਕੇ ਬੋਲ ਮਾਰਦੀ ਵੀ ਰੋਟੀ ਖਾ ਲਓ ਆ ਜਾਓ ਜਾਂ ਅਸੀਂ ਉੱਠ ਕੇ ਵਗ ਜਾਂਦੇ ਨਾ ਜਿੰਨਾ ਚਿਰ ਫਾਂਟ ਸਾਰੀ ਲੱਗਦੀ ਸੀ ਓਨਾ ਚਿਰ ਰੋਟੀ ਖਾਣ ਨਹੀਂ ਜਾਂਦੇ ਤੇ ਹਾਂ ਟਾਈਮ ਟਾਈਮ ਦੀਆਂ ਗੱਲਾਂ ਨੇ ਬਾਪੂ ਖੇਤ ਰੋਟੀ ਲੈ ਕੇ ਜਾਂਦਾ ਨੀ ਘਰ ਟੀਪਣਾ ਚੱਕ ਕੇ ਫੜਾ ਦਿੰਦੇ ਆ ਆਹ ਲੈ ਜਾਓ ਰੋਟੀ ਖੇਤ ਖਾ ਲਈ ਜਾ ਕੇ ਚੱਲ ਕਿਹਨੇ ਆਉਣਾ ਕਿਹਨੇ ਜਾਣਾ ਜਦੋਂ ਮਰਜ਼ੀ ਖਾਓ ਰੋਟੀ ਖਾਂਦੇ ਨੀ ਹੁਣ ਤੇ ਅਸੀਂ ਭੁੱਖ ਲੱਗੀ ਪਈ ਆ ਖਾ ਤਾਂ ਰਿਹਾ ਰੋਟੀ ਹੁਣ ਮੁੰਡੋ ਚਲੋ ਚੱਲੀਏ ਖੜੇ ਹੋ ਹੋਣਾ ਤੁਸੀਂ ਤਾਂ ਧਰਨਾ ਮੱਲ ਕੇ ਬਹਿ ਗਏ ਮੇਰੇ ਰਹਿ ਬੇੜਾ ਖੜੇ ਹੋਣ ਜੋਗਾ ਤਾਂ ਕਰਦੇ ਹੋਰ ਹੁਣ ਬਾਪੂ ਪਹਿਲਾਂ ਖੜੇ ਹੋਣ ਜੋਗਾ ਕਰਦਾ ਤੇ ਫੇਰੇ ਜਾਵਾਂਗੇ ਹੁਣ ਰੋਟੀ ਤਾਂ ਖਾ ਲਈ ਮਤਲਬ ਬੇੜਾ ਤਾਂ ਤੁਸੀਂ ਇਹਨਾਂ ਨੇ ਦੋ ਦੋ ਮਸਾਂ ਬੱਟੀਆਂ ਨਹੀਂ ਹੋਣੀਆਂ ਹਾਲੇ ਮੈਨੂੰ ਤਾਂ ਲੱਗਦਾ ਐਦੂ ਵੱਧ ਬੱਟਦੀਆਂ ਵੀ ਨਹੀਂ ਹੋਣਾ ਕਿਉਂ ਬਸ ਬੱਟੀਆਂ ਜਿਹੜੀਆਂ ਬੱਟਣੀਆਂ ਤੀਆਂ ਪਰ ਮਾੜਾ ਮੋਟਾ ਸੁੱਕਾ ਮਾਲ ਖਵਾ ਤਾਇਆ ਬੇ ਹਾਲੇ ਤੁਸੀਂ ਰੱਜੇ ਨਹੀਂ ਸੱਸ ਸੱਸ ਤਾਂ ਹੁਣ ਰੋਟੀਆਂ ਖਾ ਕੇ ਹਟੇ ਹੋ ਹਾਲੇ ਸੁੱਕਾ ਮਾਲ ਉਹ ਕਿਹਾ ਜਾ ਹੁੰਦਾ ਹੈ ਹੋਰ ਹੁਣ ਬਾਪੂ ਕੋਈ ਮਾੜਾ ਮੋਟਾ ਕੋਈ ਚੂਰਾ ਪੋਸਤ ਕੋਈ ਕਾਰ ਕੋਈ ਠੰਡਾ ਤੱਤਾ ਫੇਰੇ ਕੰਮ ਕਰਾਂਗੇ ਹੁਣ ਹੋਰ ਬਾਈ ਮੈਂ ਮਰ ਜਾ ਡੁੱਬ ਜਾਣੇ ਤੁਸੀਂ ਮਰੋਗੇ ਭੁੱਕੀ ਖਾ ਕੇ ਉਹ ਬੇਬੇ ਮਰਨਾ ਕਾਹਨੂੰ ਆ ਕੰਮ ਕਰਨਾ ਤਾਂ ਬੇ ਭਾਈ ਮੇਰੀ ਗੱਲ ਸੁਣ ਲੈ ਤੁਸੀਂ ਤਾਂ ਉਹਨੇ ਸੁੱਭ ਨਹੀਂ ਵੱਟਣੇ ਜਿੰਨੇ ਦੀ ਭੁੱਕੀ ਖਾ ਜਾਓਗੇ ਉਹ ਤਾਈ ਕਾਹਨੂੰ ਇਹਦਾ ਤੇਰਾ ਵਹਿਮ ਆ ਕੰਮ ਵੀ ਦੁੱਗਣਾ ਕਰਾਂਗੇ ਬੇ 6000 ਦੀ ਕਿਲੋ ਹੋ ਰਹੀ ਹੈ ਕਿੱਥੋਂ ਦੇਊਗਾ ਉਹਦਾ ਤਾਂ ਆਪਦਾ ਪੂਰਾ ਨਹੀਂ ਪਟਦਾ ਉਹ ਕੁਛ ਨਹੀਂ ਹੁੰਦਾ ਅਸੀਂ ਕਿਹੜਾ ਰੋਜ਼ ਹੀ ਆਉਣਾ ਬਾਪੂ ਬੋਲ ਕੁਛ ਓਏ ਮੈਨੂੰ ਐਂ ਦੱਸ ਪਹਿਲਾਂ ਬਾਪੂ ਕੀ ਸਵਾਹ ਬੋਲੇ ਦੱਸ ਬਾਪੂ ਦਾ ਆਪਦਾ ਨਹੀਂ ਤਾਣਾ ਬੇਟਾ ਲੋਟਾਉਂਦਾ ਹੈਗਾ ਤੇਰੀ ਮਰਜ਼ੀ ਆ ਤਾਇਆ ਫਿਰ ਮੇਰਾ ਤਾਂ ਸਰਦਾ ਨਹੀਂ ਹੈਗਾ ਹੁਣ ਮੈਂ ਤਾਂ ਫਿਰ ਚੱਲਦਾ ਆਪਦਾ ਹਿੱਲਾ ਕਰਦਾ ਜਾ ਕੇ ਬਾਪੂ ਮੈਂ ਵੀ ਫਿਰ ਕੱਖ ਜੇ ਪਾਇਆ ਮੈਂ ਜਾ ਕੇ ਮਾੜਾ ਜਿਹਾ ਡੰਗਰ ਭੁੱਖੇ ਮਰਦੇ ਹੁਣੇ ਆਪਣੇ ਓਏ ਖੜ ਜਾ ਬੈਠ ਜਾ ਤੂੰ ਖੜ ਜਾ ਬੈਜੋ ਓਕੇ ਬੁਲਾ ਰਿਹਾ ਤੈਨੂੰ ਬੋ ਬੈਠੋ ਮੱਲਾ ਹੋਰ ਐਟ ਕੁੱਤੇ ਬਾਈ ਬਾਈ ਲਾ ਲਿਆ ਪੇਪਰ ਭੁੱਕੀ ਕਰੇਗਾ ਹਿੱਲਾ ਕੋਈ ਉਹ ਬੈਠੋ ਕੋਈ ਦੇਖ ਰਿਹਾ ਕੋਈ ਜੇ ਬਣੂ ਗੱਲਬਾਤ ਤੁਸੀਂ ਐ ਕਾਤੋਂ ਕਰਦੇ ਹੋ ਮੇਰੇ ਰਹਿ ਮੈਂ ਹੁਣ ਵੇਦ ਲੱਗ ਰਿਹਾ ਕਰੀਏ ਕੀ ਜਮਾ ਸ਼ਰਮ ਨਹੀਂ ਹੈਗੀ ਨਾ ਬਾਪੂ ਇਹਨਾਂ ਨੂੰ ਉਹ ਮੱਲ ਮੈਂ ਕਹਿੰਦੀ ਤੁਹਾਡੀ ਉਮਰ ਨਹੀਂ ਹੈਗੀ ਹਲੇ ਬਾਪੂ ਦੇਖਣ ਨੂੰ ਤਾਂ ਲੱਗਦੇ ਨਹੀਂ ਵੀ ਭੁੱਕੀ ਖਾਂਦੇ ਨੇ ਇਹ ਭਾਬੀ ਉਂ ਕਾਨੂੰ ਅਸੀਂ ਖਾਂਦੇ ਆ ਇਹਦਾ ਤਾਏ ਤੋਂ ਵੀ ਚਲ ਆਏ ਹੋਇਆ ਕੰਮ ਕਰ ਰਹੇ ਪੂਰਾ ਕਾਰਡ ਲਾ ਲਈਏ ਉਹ ਕਾਨੂੰ ਪੁੱਤ ਇਹਦਾ ਟਕੇ ਢੋਲ ਨੇ ਮੈਂ ਤੈਨੂੰ ਦੱਸਾਂ ਗੱਲ ਮੇਰੇ ਵਰਗੇ ਜੱਗਰ ਹੋ ਜਾਂਦੇ ਨੇ ਬਸ ਇਹ ਜੇ ਮੁੰਡੇ ਖੁੰਡੇ ਤਾਂ ਬਸ ਚੁੱਪ ਚੀ ਫਾਇਦਾ ਹੋਰ ਉਹ ਚੱਲ ਦੇਖਦੇ ਆ ਕੋਈ ਨਾ ਫਿਰ ਉਹ ਲਿਆ ਪਾਣੀ ਲਿਆ ਭਾਈ ਐ ਕਰ ਮਗਰਾ ਹੋਏ ਤੌੜਾ ਲੈ ਜਾ ਕੇ ਹੋਰ ਤੋੜੇ ਮੈਂ ਛਾਲ ਮਾਰੀ ਹੁਣ ਤਾਂ ਦੇਖ ਲਾ ਆਇਆ ਤਾਂ ਜਾਨੇ ਪਾਤੀ ਸਰੀਰ ਚ ਕਹਿ ਕੇ ਹੌਲੀ ਚੱਕ ਲਿਆ ਹੌਲੀ ਧਰ ਲੈ ਤਲ ਬੋਝ ਨਹੀਂ ਪਾਉਂਦਾ ਭਾਬੀ ਹੁਣ ਨਹੀਂ ਹੁਣ ਅਜੇ ਪਿੰਡ ਲੈ ਜੂ ਹਾਂ ਉਰਾਂ ਨੂੰ ਜਾ ਮੜ ਜਾ ਆਮਾ ਲਵੇ ਹੋਰ ਆ ਲਵੇ ਲੱਗੇ ਮੜ ਜਾ